ओंकार सतनाम कर्ता पुरुष निर्भय निर्वैर अकाल मूर्त अजूनी सैभं गुर प्रसाद ज्ञान त्याग किस कर्म न जाना सार न जाना ते सब देव का सतगुर नानक जिन कल राखी मेरी ज्ञान त्याग किस कर्म न जाना नाहन निर्मल करनी साध संगत कायम चल लाभो बिखम नदी जाए तरणी से संयोग करो मेरे प्यारे जित रसना हर नाम ही उचारे से संयोग करो मेरे प्यारे जित रसना हर नाम ही उचारे सतनाम वाहे गुरु जी तनासरी महला चौथा हम अंधले अंध बिखै बिखराते क्यों चाल हैं गुर चाली सतगुर दया करे सुखदाता हम लावै अपन पाली गुरसिख मीत चलो गुर चाली जो गुर कहै सोई पल मनो हर हर कथा निराली रहाओ वाहिगुरु जी का खालसा वाहिगुरु जी की फतेह। गरीब नवाज धन धन श्री गुरु ग्रंथ साहिब जी की पावन हजूरी विच सजी गई गुरभागी गुरभागी साध संगत सतगुरु जी ने रंग की है इस पाक कड़ी सत्संग सानू प्राप्त हुई है। तनासरी राग दे विच गुरु रामदास पातशाह दा उचारे दा पावन शब्द जो अज इस स्थान तो सानू गुमनामा प्राप्त होया है इस शब्द दा पहला पदा अते रहाओ दीआं तुकां दा पाठ आपां सरवण कीता है। रहमत कर रहे हैं सतगुरु जी तनासरी महला चौथा हम अंधले अंध बिखै बिखराते क्यों चाल हैं गुर चाली ਇਹ ਅਕਾਲ ਪੁਰਖ ਵਾਹਿਗੁਰੂ ਅਸੀਂ ਤਾਂ ਅਗਿਆਨੀ ਹਾਂ ਹਨੇਰੇ ਦੇ ਵਿੱਚ ਹਾਂ ਔਰ ਇਸ ਅਗਿਆਨਤਾ ਦੇ ਕਾਰਨ ਮਾਇਆ ਦੀ ਮਮਤਾ ਵਿੱਚ ਫਸੇ ਪਏ ਹਾਂ ਵਿਸ਼ਿਆਂ ਵਿਕਾਰਾਂ ਵਿੱਚ ਫਸੇ ਪਏ ਹੋਏ ਸਾਨੂੰ ਦੱਸੋ ਕਿਰਪਾ ਕਰਕੇ ਕਿ ਅਸੀਂ ਗੁਰੂ ਦੇ ਉਪਦੇਸ਼ ਅਨੁਸਾਰ ਕਿਵੇਂ ਚੱਲ ਸਕਦੇ ਹਾਂ। ਸਤਿਗੁਰ ਦਇਆ ਕਰੇ ਸੁਰਦਾਤਾ ਹਮ ਲਾਵੇ ਆਪਣੇ ਪਾਣੀ ਅਗੋਂ ਜਵਾਬ ਕੀ ਹੈ ਅਕਾਲ ਪੁਰਖ ਪਰਮੇਸ਼ਰ ਦਾ ਕਿ ਤੁਸੀਂ ਗੁਰੂ ਨੂੰ ਖੁਸ਼ ਕਰੋ ਗੁਰੂ ਦੀ ਸ਼ਰਨ ਪਾਓ ਗੁਰੂ ਤੁਹਾਡੇ ਉੱਤੇ ਦਇਆ ਕਰੇਗਾ ਰਹਿਮਤ ਕਰੇਗਾ ਸੁੱਖਾਂ ਦਾ ਦਾਤਾ ਹੈ ਉਹ ਫਿਰ ਆਪਣਾ ਬੰਦਾ ਤੁਹਾਨੂੰ ਪਕੜਾ ਦੇਵੇਗਾ ਲੜ ਪਕੜਾ ਦੇਵੇਗਾ ਫਿਰ ਲੜ ਪਕੜ ਕੇ ਜਾਣਾ ਜਾਂ ਉਂਗਲ ਪਕੜ ਕੇ ਜਾਣਾ ਸੌਖਾ ਹੁੰਦਾ ਹੈ। ਗੁਰਸਿੱਖ ਮੀਤ ਚਲੋ ਗੁਰ ਚਾਲੀ ਜੋ ਗੁਰ ਕਹਿ ਸੋਈ ਪਰ ਮਾਨੋ ਹਰ ਹਰ ਕਥਾ ਨਿਰਾਲੀ ਰਹਾਓ। ਇਹ ਗੁਰੂ ਦੇ ਪਿਆਰੇ ਗੁਰ ਸਿੱਖੋ ਇਹ ਮਿੱਤਰੋ ਗੁਰੂ ਦੇ ਦੱਸੇ ਹੋਏ ਉਪਦੇਸ਼ ਅਨੁਸਾਰ ਚੱਲਿਆ ਕਰੋ। ਜੋ ਗੁਰੂ ਜੀ ਕਹਿ ਰਹੇ ਹਨ ਜੋ ਗੁਰ ਕਹਿ ਸੋਈ ਪਰ ਮਾਨੋ ਉਸਨੂੰ ਸੱਚ ਕਰਕੇ ਮੰਨ ਲਓ। ਗੁਰੂ ਜੋ ਕੁਛ ਵੀ ਦੱਸਦਾ ਹੈ ਉਸਦੀਆਂ ਗੱਲਾਂ ਬੜੀਆਂ ਨਿਰਾਲੀਆਂ ਹਨ। ਪਰਮੇਸ਼ਰ ਦੇ ਜੋਜ ਗੁਰੂ ਜਾਣਦਾ ਹੈ ਅਤੇ ਪਰਮੇਸ਼ਰ ਦੇ ਜੋਜਾਂ ਦੀ ਕਥਾ ਗੁਰੂ ਤੁਹਾਨੂੰ ਸੁਣਾਉਂਦਾ ਹੈ। ਕਿਵੇਂ ਵਾਹਿਗੁਰੂ ਪਰਮੇਸ਼ਰ
एक शिंदे कीड़े पातशाह कर दिता है किवें वह नदियां वाले थान के उत्ते टिब्बे बना दिता है किवें थलां दे जिते रेगिस्तान हैं उत्थे नदियां बगा दिता है। ये वाहिगुरु जी आश्चर्य कथा है। वो चाहे तो एक शिंदे सब कुछ ही अपने च लै कर सकता है, वो चाहे तो सब कुछ फिर छिंदे ही बना सकता है। ये उसकी खेड है, उसका हर कौतक ही आश्चर्य है। इस ही तरह गुरु परमेश्वर के नाल अभेद है, गुरु के कौतक जड़े हैं वह भी बड़े आश्चर्य ही हैं। गुरु चाहे तो सज्जन ठग न सच्चा सज्जन संत बना सकता है, गुरु चाहे तो भूमिए चोर न एक संत बना सकता है। गुरु की कथा आश्चर्य है, गुरु कौगे वर्गे राक्षस नहीं संत बना सकता है। गुरु दियाँ अकथ कथा है गुरु की। गुरु चाहे तदनी चंद वर्गे मायाधारी संत बना सकता है, गुरु चाहे तो एक भाई लालो वर्गे गरीब इन्नी वरगाई दे सकता है कि उसके घर 28 दिन रह के उसनों निहाल कर सकता है। गुरु चाहे तो मलख भागो वर्गे हमजा गौस वर्गे वरी खदारी वर्गिया का हंकार नीवा कर सकता है। ये कौतक हैं, आश्चर्य कौतक हैं। जिथे भी गए महाराज उथे आश्चर्य ही कौतक गिरते हैं। ये निराली कथा है। धरती तवी के उत्ते बैठना, शरीर के उत्ते रेत पवानी, तो फिर ये कहना कि तेरा किया मीठा लग है। ये अकथ कथा है, ये निराली कथा है, ये आश्चर्य कौतक हैं। किसी दूजे दे वास्ते अपना शीश दे देना, तिलक जंजू दे नाल कोई संबंध नहीं है गुरसिखी का। ये रूप पाउण तो महाराज गुरु नानक पातशाह ने बचपन में ही ना कर दी सी, पर फिर उस तिलक के जंजू के वास्ते अपना शीश देना आश्चर्य कौतक हैं। चाहे तो एक गरीब आदमी जिसको बोलिया भी नहीं जाता है उसके सिर के उत्ते सोटी रख के उसनु गीता दे अर्थ करवा सकता है। ये चर्च कथा है गुरु की। ये प्यारियो ऐसे जोजी प्रीतम की कथा बड़ी आश्चर्य है। ये अजिहे प्रीतम दियाँ गल्लां मन लिया करो। जो तुहानू कहिंदा है उस दे अनुसार चलोगे तो तुहाडा जरूर भला होगा। हर के संत सुनो जन भाई गुर सेवो वेग वेगा जी। हे रब दे प्यारियो तुसी इदा करया करो, देरी ना करया करो। साडा सुराग की है कोई गल नहीं जी, फिर कर लांगे काम। कई वारी इंसान नूं बाद विच अहसास हुंदा, सियाणे कहिंदे हन कि औले का खादा अते सियाणे का कहा होया बाद विच पता लगता है, बाद च असरे का बाद महसूस हुंदा है। सियाणा जो गल कहिंदा है तुहानूं उस विच देरी नहीं करनी चाहिए। कि सियाणियां तों वी सियाणा जिहड़ा सियाणियां नूं सियाणप बख्शदा है उह गुरू है। अजिहे गुरू की गल मन्नण दे विच देरी करनी जिहड़ी है ये बहुत वड्डी पुल है। और मुड़के वो समा हाथ ही नहीं आता है, एक बारी मौका लंघ गया फिर नहीं हाथ आता है। इसके रब दे प्यारियो गुरु की मत धारण कर लो, गुरु के उपदेश ध्यान दे नाल सुनया करो, गुरु सेवो गुरु की सेवा करया करो। सेवक का अर्थ गुरु नूं सिमरना भी है, सेव का अर्थ सिमरना भी है। गुरु नूं मुड़ मुड़ के ध्यान में लिया करो, गुरु के उपदेशों नूं गुरु के कौतकों मुड़ मुड़ के ध्यान में लिया करो। और इस काम में देरी नहीं करनी कि चलो कोई गल नहीं जी असीं कल नूं कर लेंगे जी परसों कर लेंगे जी, नहीं। छेती बेबगाली का अर्थ है छेती छेती यह काम करने वाला है। सतगुरु सेव खर्च हर बंदो पंद जानो आज के कल। गुरु की सेवा करके गुरु के बचनों को गवा के
ਉਹ ਵਚਨ ਮਹੱਤਵਪੂਰਨ ਹਨ ਗੁਰੂ ਦੇ ਸੇਵਾ ਅਤੇ ਸਿਮਰਨ। ਸੇਵਾ ਵੀ ਕਰਨੀ ਹੈ ਅਤੇ ਸਿਮਰਨ ਵੀ ਕਰ ਸਿਮਰਨ ਕਰਨ ਵਾਲੇ ਨੇ ਸੇਵਾ ਵੀ ਕਰਨੀ ਹੈ। ਹਰ ਤਰ੍ਹਾਂ ਦੀ ਸੇਵਾ ਹੈ, ਝਾੜੂ ਮਾਰਨ ਤੋਂ ਲੈ ਕੇ ਗੁਰੂ ਮਹਾਰਾਜ ਦੀ ਹਜ਼ੂਰੀ ਵਿੱਚ ਬੈਠ ਕੇ ਕਥਾ ਕਰਨੀ, ਕੀਰਤਨ ਕਰਨਾ, ਇਹ ਸਭ ਸੇਵਾ ਹੀ ਹੈ। ਸੇਵਾ ਜਿਸ ਯੋਗ ਹੈ, ਜਿਸ ਸੇਵਾ ਦੇ ਯੋਗ ਹੈ, ਉਹ ਸੇਵਾ ਗੁਰਸਿੱਖ ਨੂੰ ਜ਼ਰੂਰ ਕਰਨੀ ਚਾਹੀਦੀ ਹੈ। ਇਹ ਪਿਆਰਿਓ, ਗੁਰੂ ਦੀ ਸੇਵਾ ਕਰੋ ਔਰ ਖਰਚ ਹਰ ਬੰਧੋ। ਖਰਚ ਬੰਧਣਾ ਕੀ ਹੈ? ਔਖੇ ਵੇਲੇ ਉਸਦੇ ਵਾਸਤੇ ਹਰ ਇਨਸਾਨ ਸਿਆਣਾ ਜਿਹੜਾ ਹੈ ਥੋੜ੍ਹੇ ਬੜਾ ਆਪਣੇ ਪੈਸੇ ਜੋੜ ਕੇ ਆਉਂਦਾ ਹੈ। ਕਿਤੇ ਕੋਈ ਅਜਿਹਾ ਸਮਾਂ ਆ ਗਿਆ ਤਾਂ ਫਿਰ ਮੈਨੂੰ ਕਿਸੇ ਦੇ ਕੋਲੋਂ ਮੰਗਣਾ ਨਹੀਂ ਪਵੇਗਾ। ਇਹਨੂੰ ਕਹਿੰਦੇ ਖਰਚ ਬੰਧਣਾ। ਜਾਂ ਕਿਤੇ ਲੰਮੇ ਸਫ਼ਰ ਦੇ ਉੱਤੇ ਜਾਣਾ ਹੋਵੇ ਤਾਂ ਲੰਮੇ ਸਫ਼ਰ 'ਤੇ ਜਾਣ ਲੱਗਿਆਂ ਕੁਝ ਪੈਸੇ ਨਾਲ ਲੈ ਲੈਂਦਾ ਹੈ ਕਿ ਰਸਤੇ 'ਚ ਮੈਨੂੰ ਰੋਟੀ ਵੀ ਖਾਣੀ ਪਵੇ, ਚਾਹ ਵੀ ਪੀਣੀ ਪਵੇ। ਇਸੇ ਤਰ੍ਹਾਂ ਹੀ ਕੋਈ ਹੋਰ ਵੀ ਖਰਚਾ ਪੈ ਸਕਦਾ ਹੈ, ਕੇਵਲ ਕਿਰਾਇਆ ਹੀ ਨਾਲ ਲੈ ਕੇ ਨਹੀਂ ਜਾਂਦਾ ਹੈ, ਨਾਲ ਕੋਈ ਨੌਕਰੀ ਲਾਉਂਦੇ ਹਨ ਖਰਚ ਬੰਨਣਾ। ਸੋ ਇਹ ਪੱਲੇ ਬੰਨ ਲੈਣਾ ਕੁਛ ਨਾ ਕੁਛ, ਜਾਂ ਇੰਝ ਕਹਿ ਲਓ ਕਿ ਆਪਣਾ ਪੱਲਾ ਖਾਲੀ ਨਹੀਂ ਕਰਨਾ। ਇਹ ਹੇ ਕੁਛ ਸਿੱਖੋ, ਤੁਸੀਂ ਵੀ ਇਹ ਗੱਲ ਮੰਨ ਲਓ ਗੁਰੂ ਜੀ, ਗੁਰੂ ਦੀ ਸੇਵਾ ਕਰੋ, ਗੁਰੂ ਦੇ ਉਪਦੇਸ਼ ਨੂੰ ਸੱਤ ਕਰਕੇ ਮੰਨ ਲਓ, ਸੇਵਾ ਸਿਮਰਨ ਵਿੱਚ ਧਿਆਨ ਜੋੜੋ, ਗੁਰੂ ਦੀ ਸੰਗਤ ਕਰਿਆ ਕਰੋ, ਫਿਰ ਵੇਖੋ ਤੁਹਾਨੂੰ ਕਿਵੇਂ ਰਹਿਣਾ। ਸਤਿਗੁਰ ਸੇਵ ਖਾਤਰ ਮੰਨ ਲਓ, ਮਤ ਜਾਣੋ ਅੱਜ ਕੀ ਗੱਲ ਹੀ, ਪਰ ਇਸ ਗੱਲ ਨੂੰ ਅੱਜ ਸ਼ਾਮ ਨੂੰ ਕਰ ਲਾਂਗੇ ਜੀ, ਕੱਲ੍ਹ ਨੂੰ ਕਰ ਲਾਂਗੇ ਜੀ, ਇਹ ਨਹੀਂ। ਹਰ ਜਪਦੇ ਹਾਂ ਖਿੰਨ ਘਿਲ ਨਾ ਕੀਜੀ ਮੇਰੇ ਜਿੰਦੜੀਏ, ਮਤ ਕਹਿ ਜਾਪੇ ਸਾਵੇ ਕਿ ਨਾ ਆਵੇ ਰਾਮ। ਤੁਸੀਂ ਕਹਿੰਦੇ ਹੋ ਸ਼ਾਮ ਨੂੰ ਕਰ ਲਾਂਗੇ, ਸ਼ਾਮ ਕੀ ਉਹਦਾ ਪੈਣੀ ਵੀ ਹੈ ਕਿ ਨਹੀਂ ਪੈਣੀ। ਇਸ ਕਰਕੇ ਇਸ ਜਿਹੜੀ ਗੱਲ ਮਹਾਰਾਜ ਕਹਿੰਦੇ ਹਨ ਉਸ ਨੂੰ ਸੱਤ ਕਰਕੇ ਮੰਨਣਾ, ਉਸ ਨੂੰ ਉਸੇ ਵੇਲੇ ਹੀ ਕਰਨਾ। ਸਿਆਣਾ ਇਨਸਾਨ ਕੌਣ ਹੈ? ਦੇਖੋ ਸਿੱਖਿਆ ਘਰ ਦੇ ਵਿੱਚੋਂ ਸ਼ੁਰੂ ਹੁੰਦੀ ਹੈ, ਬਚਪਨ ਤੋਂ ਹੀ ਮਾਤਾ ਪਿਤਾ ਤੋਂ। ਮਾਤਾ ਪਿਤਾ ਪਹਿਲਾਂ ਸਿੱਖਿਆ ਦਿੰਦੇ ਹਨ ਬੱਚੇ ਨੂੰ। ਮਾਤਾ ਪਿਤਾ ਜੋ ਵੀ ਸਿੱਖਿਆ ਬੱਚੇ ਨੂੰ ਦਿੰਦੇ ਹਨ ਉਹ ਉਸਦੇ ਭਲੇ ਵਾਸਤੇ ਦਿੰਦੇ ਹਨ। ਜੇ ਮਾਤਾ ਪਿਤਾ ਕਿਸੇ ਵੇਲੇ ਝਿੜਕਦੇ ਵੀ ਹਨ, ਕਿਤੇ ਥੱਪੜ ਵੀ ਮਾਰ ਦਿੰਦੇ ਹਨ, ਤਾਂ ਉਹ ਉਸਦੇ ਭਲੇ ਵਾਸਤੇ ਕਰਦੇ ਹਨ। ਇਹ ਕਹਿਣਾ ਕਿ ਕੋਈ ਗੱਲ ਨਹੀਂ ਜੀ, ਫਿਰ ਕਰ ਲਾਂਗੇ ਜੀ, ਮੇਰੇ ਕੋਲ ਅਜੇ ਟਾਈਮ ਨਹੀਂ ਹੈ ਜੀ। ਟਾਈਮ ਤੈਨੂੰ ਪਤਾ ਹੈ ਕਿੰਨਾ ਤੇਰੇ ਕੋਲ ਹੈ? ਤੈਨੂੰ ਪਤਾ ਹੀ ਨਹੀਂ ਹੈ, ਬਾਅਦ ਵਿੱਚ ਪਛਤਾਉਣਾ ਪੈਂਦਾ ਹੈ। ਇਸੇ ਤਰ੍ਹਾਂ ਹੀ ਦੂਸਰਾ ਸਿੱਖਿਆ ਦਾ ਜਿਹੜਾ ਹੈ ਸਾਡੇ ਕੋਲ, ਜਿਸ ਕੋਲ ਆਪਾਂ ਵਿਦਿਆ ਪ੍ਰਾਪਤ ਕਰਦੇ ਹਾਂ, ਉਹ ਉਸਨੂੰ ਉਸਤਾਦ ਕਹਿ ਲਓ, ਟੀਚਰ ਕਹਿ ਲਓ, ਜੋ ਮਰਜ਼ੀ ਕਹਿ ਲਓ, ਮਾਸਟਰ ਕਹਿ ਲਓ, ਉਸ ਦੀ ਗੱਲ ਨੂੰ ਜੋ ਕਹੇ ਉਹ ਮੰਨ ਲੈਣੀ। ਫਿਰ ਤੀਸਰੇ ਥਾਂ 'ਤੇ ਆਉਂਦਾ ਹੈ ਗੁਰੂ ਦੀ ਗੱਲ ਮੰਨਣੀ। ਗੁਰੂ ਜੋ ਕਹਿ ਰਿਹਾ ਹੈ ਉਸਨੂੰ ਮੰਨਣੀ। ਸਿੱਖਿਆ ਤਾਂ ਬਚਪਨ ਤੋਂ ਸ਼ੁਰੂ ਹੋ ਜਾਂਦੀ ਹੈ, ਪਰ ਜਿਹੜਾ ਮਾਂ ਪਿਓ ਦੀ ਗੱਲ ਨਹੀਂ ਮੰਨਦਾ ਹੈ, ਆਪਣੇ ਅਧਿਆਪਕ ਦੀ ਗੱਲ ਨਹੀਂ ਮੰਨਦਾ ਹੈ, ਟਾਲਦਾ ਹੈ, ਚਲੋ ਕੋਈ ਗੱਲ ਨਹੀਂ ਜੀ, ਕੱਲ੍ਹ ਨੂੰ ਸਹੀ ਜੀ, ਪਰਸੋਂ ਨੂੰ ਸਹੀ ਜੀ, ਉਹ ਇਸ ਭੁਲੇਖੇ ਵਿੱਚ ਹੈ। ਗੁਰੂ ਦਾ ਕੋਈ ਕੰਮ, ਮਾਂ ਪਿਓ ਦਾ ਕੋਈ ਕੰਮ, ਕਿਸੇ ਅਧਿਆਪਕ ਦਾ ਕੋਈ ਕੰਮ ਜਿਹੜਾ ਹੈ ਹੁਣੋਂ ਨਹੀਂ ਚਾਹੀਦਾ ਹੁੰਦਾ। ਇਹ ਇੱਕ ਬੱਚੇ ਦੇ ਵਾਸਤੇ, ਸਿੱਖਿਅਕ ਦੇ ਵਾਸਤੇ, ਸਿੱਖਿਆਰਥੀ ਦੇ ਵਾਸਤੇ ਇੱਕ ਸਿੱਖਿਆ ਹੁੰਦੀ ਹੈ ਕਿ ਇਹਦਾ ਭਲਾ ਕਿਵੇਂ ਕਰਨਾ ਹੈ। ਔਰ ਦੇਖੋ ਮਹਾਰਾਜ ਦੇ ਜੀਵਨ ਦੇ ਜਾਂ ਅਨੇਕਾਂ ਹੀ ਕੌਤਕ ਹਨ। ਹੁਣ ਦੇਖੋ ਬਿਰਧ ਅਵਸਥਾ ਹੈ, 60 ਸਾਲ ਦੀ ਉਮਰ ਹੋ ਗਈ ਬਾਬਾ ਅਮਰਦਾਸ ਜੀ ਦੀ। ਗੁਰੂ ਅੰਗਦ ਦੇਵ ਜੀ ਦੀ ਉਮਰ ਇਸ ਵੇਲੇ 37 ਸਾਲ ਦੀ ਸੀ। ਮਹਾਰਾਜ ਬਾਬਾ ਅਮਰਦਾਸ ਜੀ ਨੇ ਬੇਨਤੀ ਕੀਤੀ, ਮਹਾਰਾਜ ਮੇਰੇ ਮਨ 'ਚ ਹੈ ਕਿ ਮੈਂ ਤੁਹਾਡੀ ਅੰਮ੍ਰਿਤ ਵੇਲੇ ਇਸ਼ਨਾਨ ਦੀ ਸੇਵਾ ਕਰਾਂ। ਆਪ ਮਨ ਵਿੱਚ ਆਈ, ਬੇਨਤੀ ਕੀਤੀ, ਮਹਾਰਾਜ ਕਹਿੰਦੇ ਠੀਕ ਹੈ, ਕਰਾਓ ਸੇਵਾ, ਕਰਿਆ ਕਰੋ ਤੁਸੀਂ ਸੇਵਾ ਸਵੇਰੇ ਇਸ਼ਨਾਨ ਦੀ, ਪਰ ਤੁਸੀਂ ਪਾਣੀ ਜਿਹੜਾ ਹੈ ਇੱਥੋਂ ਖੂਹ ਤੋਂ ਨਹੀਂ ਲਿਆਉਣਾ, ਜਿਹੜਾ ਨੇੜੇ ਖੂਹ ਹੈ ਬਿੰਦੀ ਅਮਰੋ ਜੀ ਦਾ ਲਵਾਇਆ ਹੋਇਆ, ਤੁਸੀਂ ਇਹ ਬਿਆਸ ਦਰਿਆ ਤੋਂ ਪਾਣੀ ਲਿਆ ਕੇ ਇਸ਼ਨਾਨ ਕਰਿਆ ਕਰੋ। ਵੱਡੀ ਵੱਡੀ ਪੱਖ ਪਾ ਦਿੱਤੀ। ਹੁਣ ਵੇਖੋ ਬਾਬਾ ਅਮਰਦਾਸ ਜੀ ਨੇ ਮੱਥਾ ਟੇਕਿਆ, ਹੱਥ ਜੋੜੇ, ਮਹਾਰਾਜ
ਤੁਸੀਂ ਹਿੰਮਤ ਬਖਸ਼ਿਓ ਇੰਨੀ ਇਸ ਅਵਸਥਾ ਦੇ ਵਿੱਚ 12 ਸਾਲ ਲਗਾਤਾਰ ਵੇਖ ਲਓ ਕਿਵੇਂ ਜਾ ਕੇ ਉੱਥੋਂ ਘੱਟ ਤੋਂ ਘੱਟ 8-9 ਕਿਲੋਮੀਟਰ ਹੈ ਖਡੂਰ ਸਾਹਿਬ ਤੋਂ ਜਿਹੜਾ ਹੈ ਗੋਇੰਦਵਾਲ ਸਾਹਿਬ ਉਦੋਂ ਦਰਿਆ ਜਿਹੜਾ ਹੈ ਬਿਲਕੁਲ ਹੀ ਗੋਇੰਦਵਾਲ ਸਾਹਿਬ ਦੇ ਨਾਲ ਦੀ ਵਗਦਾ ਹੁੰਦਾ ਸੀ ਹੁਣ ਥੋੜ੍ਹਾ ਪਰਮ ਹੋ ਗਿਆ ਇੱਥੋਂ ਪਾਣੀ ਭਰ ਕੇ ਆਉਣਾ ਇਹ ਹੈ ਆਗਿਆ ਦਾ ਪਲ ਸੋ ਜੇ ਪੁੱਤਰੀ ਕੌਲ ਨਾ ਪਾ ਲਿਓ ਦਿਲ ਖੋਲ ਕੇ ਆ ਕੇ ਫਿਰ ਬੰਨ ਭਾਰ ਚੈਨ ਛੱਡੀ ਹੰਕਾਰ ਸੀ ਅਸੀਂ ਗੁਰੂ ਦੇ ਪੁੱਤਰ ਔਰ ਕੀ ਹੋਇਆ ਕਿ ਖਾਲੀ ਰਹੇ ਜਿੰਨੇ ਵੀ ਨਹੀਂ ਪਾਲਿਆ ਮਾਂ ਪਿਓ ਦੀ ਕੋਈ ਆਗਿਆ ਦਾ ਪਾਲਣ ਨਾ ਕਰੇ ਤਾਂ ਉਹਦਾ ਹਾਲ ਜਦੋਂ ਕੀ ਹੁੰਦਾ ਮਾਂ ਪਿਓ ਦੇ ਜਾਣ ਸਤਨਾਮ ਕਰ ਅਤੇ ਖਾਂਦਾ ਕਰ ਸੋ ਗੁਰੂ ਦੀ ਗੱਲ ਨੂੰ ਸੱਤ ਕਰਕੇ ਉਸੇ ਵੇਲੇ ਹੀ ਮੰਨਣਾ ਹੈ ਗੁਰੂ ਦੇ ਅੱਗੇ ਕੋਈ ਕਿੰਤੂ ਪਰੰਤੂ ਨਹੀਂ ਹੈ ਕਿ ਮਹਾਰਾਜ ਥੋੜ੍ਹਾ ਜਿਹਾ ਚਿਰ ਰੁਕ ਜਾਓ ਆਪਾਂ ਇਹ ਨਹੀਂ ਕਹਿੰਦੇ ਗੁਰੂ ਮੇਰੀ ਤਬੀਅਤ ਠੀਕ ਨਹੀਂ ਹੈ ਇਹ ਨਹੀਂ ਕਹਿ ਸਕਦੇ ਮੈਨੂੰ ਆਹ ਕੰਮ ਹੈ ਜੀ ਪਹਿਲਾਂ ਕਰ ਲੈਣ ਦੇ ਅਜਿਹਾ ਕਦੇ ਨਹੀਂ ਹੁੰਦਾ ਮਹਾਰਾਜ ਕਹਿੰਦੇ ਕਿ ਤੁਰੰਤ ਹੀ ਉਸੇ ਵੇਲੇ ਹੀ ਉਸ ਕੰਮ ਨੂੰ ਕਰ ਲੈਣ ਹਰ ਕੇ ਸੰਤ ਜਪੋ ਹਰ ਜਪਣਾ ਸੰਤ ਚਲੇ ਹਰ ਨਾਲ ਇਹ ਰੱਬ ਦੇ ਪਿਆਰਿਓ ਨਾਮ ਜਪਿਆ ਕਰੋ ਗੁਰੂ ਮਹਾਰਾਜ ਕਹਿੰਦੇ ਨਾਮ ਜਪਿਆ ਕਰੋ ਨਾਮ ਤੁਹਾਡੇ ਨਾਲ ਜਾਏਗਾ ਕੁਛ ਨਹੀਂ ਜਾਣਾ ਨਾਲ ਆਹ ਦੇਖ ਸੁਣਿਆ ਨਾ ਸ਼ਬਦ ਹੁਣੇ ਮੂਰਖ ਰਾਵਣ ਕਿਆ ਲੈ ਗਿਆ ਸੋਨੇ ਦਾ ਕਿਲ੍ਹਾ ਬਣਾ ਲਿਆ ਸੀ ਉਹਨੇ ਇੰਨਾ ਅਮੀਰ ਸੀ ਔਰ ਵੇਖ ਲਓ ਫਿਰ ਖਾਲੀ ਹੱਥੀਂ ਗਿਆ ਉਸਨੂੰ ਮੂਰਖ ਕਿਹਾ ਹੈ ਤੇ ਰਾਵਣ ਨੂੰ ਅਵਤਾਰ ਕਹਿੰਦੇ ਹਨ ਵਾਹਿਗੁਰੂ ਰਾਮ ਨੂੰ ਅਵਤਾਰ ਕਹਿੰਦੇ ਹਨ ਜੇ ਕੋਈ ਚੰਗੇ ਕੰਮ ਕਰਦਾ ਹੈ ਜ਼ਿੰਦਗੀ ਦੇ ਵਿੱਚ ਸੰਸਾਰ ਦੇ ਵਿੱਚ ਆ ਕੇ ਭਲੇ ਕੰਮ ਕਰਦਾ ਹੈ ਪ੍ਰਜਾ ਦਾ ਭਲਾ ਕਰਦਾ ਹੈ ਰਾਜਾ ਹੀ ਸੀ ਨਾ ਰਾਜ ਉਹ ਵੀ ਰਾਜਾ ਸੀ ਉਹ ਵੀ ਰਾਜਾ ਸੀ ਇੱਕ ਹੰਕਾਰ ਵਿੱਚ ਸੀ ਇੱਕ ਨਿਮਰਤਾ ਦੇ ਵਿੱਚ ਸੀ ਸੋ ਇਹ ਸਾਡੇ ਸਾਹਮਣੇ ਵੱਡੀ ਮਿਸਾਲ ਹੈ ਕਿ ਦੇਖ ਲਓ ਇਹੋ ਜਿਹੜੇ ਲੋਕ ਹਨ ਕੁਛ ਨਹੀਂ ਲੈ ਕੇ ਗਏ ਹਾਂ ਜੇ ਤੁਸੀਂ ਨਾਮ ਜਪੋਗੇ ਨਾ ਤੇ ਤੁਹਾਡਾ ਨਾਮ ਦੁਨੀਆਂ ਤੇ ਰਹੇਗਾ ਸਦਾ ਕਬੀਰ ਜੀ ਦਾ ਨਾਮ ਸੰਸਾਰ ਤੋਂ ਨਹੀਂ ਮਿਟ ਸਕਦਾ ਕਦੇ ਵੀ ਜਿੰਨਾ ਚਿਰ ਦੁਨੀਆਂ ਰਹੇਗੀ ਕਬੀਰ ਜੀ ਨੂੰ ਰਵਿਦਾਸ ਜੀ ਨੂੰ ਨਾਮਦੇਵ ਜੀ ਵਰਗੇ ਜਿਨ੍ਹਾਂ ਨੂੰ ਲੋਕੀ ਨੀਚ ਕਹਿੰਦੇ ਸਨ ਨੀਵੀਂ ਜਾਤੀ ਦੇ ਕਹਿੰਦੇ ਸਨ ਉਹਨਾਂ ਨੂੰ ਨਮਸਕਾਰ ਹੁੰਦੀ ਹੀ ਰਹੇਗੀ ਉਹਨਾਂ ਦੇ ਨਾਮ ਤੇ ਪੰਥ ਚੱਲ ਰਹੇ ਹਨ ਸੋ ਨਾਮ ਦੀ ਇਹੀ ਵਡਿਆਈ ਹੈ ਜੇ ਤੁਸੀਂ ਜਪੋਗੇ ਇੱਥੇ ਵੀ ਕੰਮ ਆਵੇਗਾ ਤੇ ਜਿੱਥੇ ਜਾਓਗੇ ਉੱਥੇ ਭਾਵ ਜਦੋਂ ਇੱਥੇ ਚਲੇ ਗਏ ਦੁਨੀਆਂ ਤਾਂ ਵੀ ਤੁਹਾਨੂੰ ਯਾਦ ਕਰੇਗੀ ਜਿਨ ਹਰ ਜਪਿਆ ਸੇ ਹਰ ਹੋਏ ਹਰ ਮਿਲਿਆ ਕੇਰ ਕਿਲਾ ਲਈ ਤਰ੍ਹਾਂ ਤਰ੍ਹਾਂ ਦੀ ਚੋਜ ਕਰਨ ਵਾਲਾ ਵਾਹਿਗੁਰੂ ਪਰਮੇਸ਼ਰ ਜੋ ਹੈ ਉਹ ਵਾਹਿਗੁਰੂ ਪਰਮੇਸ਼ਰ ਜੋ ਹੈ ਜਿਹੜਾ ਵੀ ਉਸਨੂੰ ਜਪਦਾ ਜਪਦਿਆਂ ਜਪਦਿਆਂ ਜਿਵੇਂ ਨਦੀਆਂ ਤੇ ਨਾਲੇ ਸਮੁੰਦਰ ਵਿੱਚ ਪੈ ਕੇ ਸਮੁੰਦਰ ਹੀ ਬਣ ਜਾਂਦੇ ਹਨ ਇਸੇ ਹੀ ਤਰ੍ਹਾਂ ਰੱਬ ਦੇ ਪਿਆਰੇ ਰੱਬ ਨੂੰ ਜਪਦਿਆਂ ਜਪਦਿਆਂ ਰੱਬ ਦਾ ਹੀ ਰੂਪ ਹੋ ਜਾਂਦੇ ਹਨ ਜਿਸਨੂੰ ਮੁੜ ਮੁੜ ਕੇ ਯਾਦ ਕੀਤਾ ਜਾਂਦਾ ਹੈ ਉਹਦਾ ਹੀ ਰੂਪ ਆ ਉਹਦੇ ਸਾਰੇ ਹੀ ਗੁਣ ਉਹਨਾਂ ਅੰਦਰ ਪ੍ਰਗਟ ਗੁਰੂ ਨੂੰ ਕਿਉਂ ਰੱਬ ਦਾ ਰੂਪ ਕਿਹਾ ਗਿਆ ਗੁਰੂ ਨੂੰ ਕਿਉਂ ਰੱਬ ਹੀ ਕਿਹਾ ਹੈ ਇਸ ਕਰਕੇ ਕਿਹਾ ਹੈ ਕਿ ਗੁਰੂ ਦੇ ਵਿੱਚ ਉਹ ਸਾਰੇ ਲੱਛਣ ਹਨ ਜਿਹੜੇ ਪਰਮਾਤਮਾ ਵਿੱਚ ਹਨ ਫਿਰ ਗੁਰੂ ਦੇ ਦਰ ਤੋਂ ਵਰਸੋਏ ਹੋਏ ਬਹੁਤ ਸਾਰੇ ਗੁਰੂ ਦੇ ਪਿਆਰ ਵਾਲੇ ਸਿੱਖ ਜਿਹੜੇ ਹਨ ਇਤਿਹਾਸ ਗਵਾਹ ਹੈ ਇਸ ਗੱਲ ਦਾ ਉਹਨਾਂ ਨੂੰ ਵੀ ਬ੍ਰਹਮ ਗਿਆਨੀ ਕਿਹਾ ਹੈ ਸਾਧੂ ਕਿਹਾ ਹੈ ਸੰਤ ਕਿਹਾ ਹੈ ਉਹਨਾਂ ਨੂੰ ਵੀ ਰੱਬ ਦੇ ਨਾਲ ਭੇਦ ਕਿਹਾ ਹੈ ਨਾਨਕ ਸਾਧ ਪ੍ਰਭ ਭੇਦ ਨਾ ਭਾਈ ਕੋਈ ਫਰਕ ਹੀ ਨਹੀਂ ਹੈ ਬ੍ਰਹਮ ਗਿਆਨੀ ਆਪ ਪਰਮੇਸ਼ਰ ਮਹਾਰਾਜ ਨੇ ਕਿਹਾ ਹੈ ਸੋ ਇਹ ਅਭੇਦਤਾ ਜਪਦਿਆਂ ਜਪਦਿਆਂ ਉਸ ਦੇ ਨਾਲ ਇੱਕ ਮਿੱਕ ਹੋ ਜਾਣਾ ਹੈ ਉਹ ਸਾਰੇ ਜਿਹੜੇ ਗੁਣਾਂ ਨੂੰ ਆਪਾਂ ਜਪਦੇ ਹਨ ਮਹਾਰਾਜ ਜੀ ਇੱਕ ਨਿਰਣਾ ਹੈ ਕਿ ਜੈਸਾ ਸੇਵੇ ਤੈਸੋ ਹੋਵੇ ਜਿਸ ਚੀਜ਼ ਨੂੰ ਆਪਾਂ ਮੁੜ ਮੁੜ ਕੇ ਯਾਦ ਕਰੀਏ ਉਹ ਜੇ ਆਪਾਂ ਬਣ ਸਾਡਾ ਸੁਭਾਅ ਹੋ ਜਾ ਬਣਦੇ ਹਾਂ
जे आप वाहिगुरु परमेश्वर जो गुरु महाराज ने उसके दसे हुए हैं वो उन्होंने मुड़मुड़ के याद करांगे वाहवा करते रहेंगे वो गुण साढ़े अंदर वस जाएंगे उन्होंने गुणा करके ही असि संसार प्रगट होवांगे लोग कहे तो रब वर्गा ही बंदा है ये बनिया किवें जाएगा जो जी प्रीतम बना दिता है वाहिगुरु बना दिता है जो जहा उसके गुणा जो सिमरता है सिख बारे कहते जि रब वर्गे हो जाते हैं हर हर जपन जप लोच लचानी हर कृपा कर बनवाली बनवाली बना दा मालिक पाल वाहिगुरु परमेश्वर सर्वव्यापक वाहिगुरु परमेश्वर हे मेरे मालिक अरदास है पहला सिख्या दी है और फिर हूँ अरदास है कि मेरे मालिक तेरी सिख्या सुन के सतगुरु जी तुहारी सिख्या सुन के मेरे मन च लोचा लग गई है वह मेरी इच्छा मेरी भावना बन गई है कि मैं भी नाम जपा हूँ दास ने पहला बेनती की सब तो औखा नाम जपना है तुम पाठ कर लोगे पांच पाठ सुखमी साहब से संगत करती है इस तो भी वध करती है पंजाब पाठ जड़े हैं जपजी साहब से करते हैं सो ये पाठ करना सौखा है नाम जपना औखा है एक शब्द के मन में एकाग्र करना ये औखा काम है सो जे कि इस स्वाद पै जाए इस गल का मन की एकाग्रता बन जाए तो यह नाम अमृत क्या है महाराज ने और ये अमृत वर्गा ही जीवन बना दिता है नाम जो अमृत है जिहड़ा जपदा है इसनों मुड़ मुड़ के जपी जाता है उसका जीवन ही अमृत वर्गा बन जाता है भाव उसके जीवन में मिठास आ जाती है सारिया कुड़कना उसके अंदरों निकल जाती है पर कहते कि मेरे अंदर लोचा लग गई है भावना बन गई है मेरे से कृपा करो मेरे पातशाह जीओ मैं मैनु नाम जपन की दात बख्शिश कर दो ये दात गुरु के कोलों मंगनी पैंदी है महाराज का वचन है ना आप जपाए तो जपिए नाम आप गवाए तो हर गुण गाओ जदों रहमत करता फिर मुड़ मुड़ के रसना के नाम आता है जे कि मुड़ मुड़ के रसना के नाम आ रहा है कि सुत्या भी जागने सुते पे हाँ सुत्या जाग आए फिर रसना के नाम हाजिर हो जाता है यदा मतलब भी कृपा है ये कृपा की निशानी है ये मेरे मालिक मेरे अंदर अजिही लोचा है मेरे उत्ते कृपा कर दो हूँ गुरु उपदेश सुनद्या सुनद्या वार बार जी गल आप मुड़ मुड़ के सुनीए वो साढ़े हिरदे च उतर जाती है मारे कहते भाई कर लो ये काम करने वाला जी देरी ना करो इस काम के और समझ आ गई भावना बन गई जपन की भावना बन गई हूँ बेनती की है मेरे से कृपा करो जन नानक संगत साध हर मिलो हम साध जना पग रख हूँ नाम जपन के वास्ते जोड़ा है वो नाम जपन वाले की संगत जी है ये करने की लड़ है साध के संग नहीं कशकाल दर्शन भेट प्रबोध निहाल साध कौन है जिसने साध लिया है अपने आप बंदा तो उही है शरीर उही है उसने अपने मन में साध लिया है गुरु की मत के अनुसार गुरु के शब्द के अनुसार जिहड़ा अपने आप में साध लेंदा है अपने मन में घट लेंदा है उसका जीवन जिहड़ा है मन ने जो अपना जीवन तो मन ही है ना जो मन चाहता आप करी जाते जिसने साध लिया है अपने आप में वो साध बन गया जिसने साध लिया अपने साध बन गया साध उन्हें मौत का डर नहीं रह जाता जिस इंसान नूं मौत का डर ना रह जाए निर्भय हो जाए उन संत शब्द के वास्ते वरता जाता है संत मौत नूं नहीं करता है साध नूं अगली जिहड़ी अवस्था है संत की दसी गई है सो साधु इसे तरह ही ब्रह्म ज्ञानी है साधु संत एक अजिही अवस्था पहुँच जाता है जिथे उसनों ब्रह्म का ज्ञान हों परमेश्वर भेद हो जाता है उसका जीवन जोड़ा है वाहिगुरु वर्गा बन जाता है परमेश्वर वर्गा बन जाता है सो इस करके सच्चे पातशाह मेरे ते कृपा करो जन नानक संगत साध हर मिलो
ਜਿਸਦਾ ਸਾਧ ਸੰਗਤ ਵੀ ਹੈ, ਸਾਧਾਂ ਦੀ ਸੰਗਤ, ਸਾਧੂਆਂ ਦੀ ਸੰਗਤ, ਸਾਧ ਸ਼ਬਦ ਬਹੁਵਚਨ ਆਇਆ ਇੱਥੇ, ਇਹਦਾ ਮਤ ਸੰਤਾਂ ਦੀ ਸੰਗਤ। ਮੈਨੂੰ ਆਪਣੇ ਪਿਆਰਿਆਂ ਦੀ ਸੰਗਤ ਦੇ ਨਾਲ ਜੋੜ ਦਿਓ। ਮਹਾਰਾਜ ਦਾ ਵਚਨ ਹੈ ਨਾ, ਕਬੀਰ ਸੇਵਾ ਕੋ ਦੋਏ ਭਲੇ, ਏਕ ਸੰਤ ਇੱਕ ਰਾਮ, ਰਾਮ ਜੋ ਦਾਤਾ ਮੋਤ ਕੋ ਸੰਤ ਚ ਪਾਵੇ ਨਾਮ। ਰੱਬ ਤਾਂ ਜਿਹੜਾ ਹੈ ਉਹ ਤਾਂ ਮੁਕਤੀ ਦਾ ਦਾਤਾ ਹੈ, ਜਨਮ ਕੱਟਦਾ ਹੈ, ਵਿਕਾਰਾਂ ਤੋਂ ਮੁਕਤ ਕਰਦਾ ਹੈ ਸਾਨੂੰ, ਨਾਮ ਗੁਰੂ ਦਿੰਦਾ ਹੈ, ਤੇ ਸੰਤ ਜਿਹੜਾ ਹੈ ਉਹ ਨਾਮ ਜਪਾਉਂਦਾ ਹੈ। ਸੰਤ ਦੀ ਡਿਊਟੀ ਕੀ ਹੈ? ਆਪ ਜਪਣਾ ਤੇ ਦੂਜਿਆਂ ਨੂੰ ਜਿਹੜੇ ਆਉਣ ਨੇੜੇ ਉਹਨਾਂ ਨੂੰ ਜਪਾਉਣਾ, ਸੰਤ ਦਾ ਕੰਮ ਇਹੀ ਹੈ। ਸਾਜਨ ਸੰਤ ਕਰੋ ਇਹ ਕਾਮ, ਆਮ ਤਿਆਗ ਜਪੋ ਹਰ ਨਾਮ। ਮਹਾਰਾਜ ਦਾ ਹੁਕਮ ਵੀ ਹੈ, ਰੱਬ ਦੇ ਪਿਆਰਿਓ, ਬਾਕੀ ਦੀਆਂ ਗੱਲਾਂ ਛੱਡ ਦਿਓ, ਨਾਮ ਜਪਿਆ ਕਰੋ ਤੇ ਦੂਜਿਆਂ ਨੂੰ ਵੀ ਜਪਾਇਆ ਕਰੋ। ਆਪ ਜਪੋ ਆਪਣਾ ਨਾਮ ਜਪਾਓ, ਸੰਤ ਕਹਿਤ ਰਹਿਤ ਕਰ ਪਾਓ, ਤੁਹਾਡਾ ਵੀ ਭਲਾ ਹੋਵੇਗਾ ਤੇ ਤੁਹਾਡੀ ਸੰਗਤ ਕਰਨੀ ਉਹਨਾਂ ਦਾ ਵੀ ਭਲਾ ਹੋ ਜਾਏਗਾ। ਸੋ ਮੇਰੇ ਪਾਤਸ਼ਾਹ ਮੇਰੇ ਤੇ ਕਿਰਪਾ ਕਰੋ, ਸਹੀ ਪਿਆਰੀ ਮੇਲ ਜਿੰਨਾ ਮਿਲਿਆ ਤੇਰਾ ਨਾਮ ਚੇਤਾ। ਦਾਸ 1977 ਦੇ ਵਿੱਚ ਦਿੱਲੀ ਕਥਾ ਕਰ ਰਿਹਾ ਸੀ, ਉੱਥੇ ਦੇਖ ਲਓ ਬੜਾ ਸਮਾਂ ਹੋ ਗਿਆ, ਉੱਥੇ ਰਾਗੀਆਂ ਨੇ ਇਹ ਤੁਕ ਪੜ੍ਹੀ। ਜਦੋਂ ਕੀਰਤਨ ਕੀਤਾ ਸਮਾਪਤੀ ਵੇਲੇ ਉਹਨਾਂ ਨੇ ਇਹ ਜਿਹੜਾ ਸੀ ਸ਼ਬਦ ਪੜ੍ਹਿਆ, ਸੇ ਸੰਯੋਗ ਕਰੋ ਮੇਰੇ ਪਿਆਰੇ ਜਿੱਤ ਰਸਨਾ ਹਰ ਨਾਮ ਉਚਾਰੇ। ਦੇਖੋ ਕਿੰਨੇ ਸਾਲ ਹੋ ਗਏ, ਅੰਦਾਜ਼ਾ ਲਾ ਲਓ। ਇਹ ਗੁਰੂ ਦੀ ਬਾਣੀ ਦੀ ਇੱਕ ਟੁੱਕ ਦਾਸ ਨੇ ਉਦੋਂ ਵੀ ਪਕੜੀ ਹੋਈ ਹੈ, ਅਰਦਾਸ ਦੀ ਰਸਨਾ ਦੇ ਉੱਤੇ ਹਾਜ਼ਰ ਹੈ ਹਰ ਵੇਲੇ ਹੀ। ਇਹੀ ਅਰਦਾਸ, ਸੇ ਸੰਯੋਗ ਕਰੋ ਮੇਰੇ ਪਿਆਰੇ ਜਿੱਤ ਰਸਨਾ ਹਰ ਨਾਮ ਉਚਾਰੇ। ਵਸ ਗਈ ਰਸਨਾ ਦੇ ਉੱਤੇ, ਤੁਸੀਂ ਆਉਂਦੇ ਹੋ ਰੋਜ਼ ਉਹੀ ਮੰਗਲ ਕਰੀ ਜਾਂਦਾ, ਉਹੀ ਆਪਾਂ ਛਾਪਣੇ ਨਾ ਅੰਦਰ ਆਉਂਦੀ ਕਿ ਮੈਂ ਲਿਖਾਵਾਂ ਵੀ ਮੈਂ ਨਵੇਂ ਨਵੇਂ ਮੰਗਲ ਜਾਣਦਾ, ਮੈਂ ਪਾਠੀ ਮੇਰੀ ਜਾਣਦਾ, ਹੁਕਮਨਾਮਾ ਲੈਣ ਲੱਗਿਆ ਨਵੇਂ ਨਵੇਂ ਪੜ੍ਹ ਕੇ ਸੁਣਾਉਂਦੇ ਹਾਂ ਅਸੀਂ। ਉਹ ਇਹ ਗੱਲ ਨਹੀਂ ਹੁੰਦੀ, ਇੱਕ ਸ਼ਬਦ 'ਤੇ ਆਪਣੇ ਮਨ ਨੂੰ ਟਿਕਾਉਣ ਦੀ ਲੋੜ ਹੁੰਦੀ ਹੈ। ਕਿਸੇ ਇੱਕ ਸ਼ਬਦ ਨੂੰ ਆਪਣੇ ਮਨ 'ਚ ਟਿਕਾ ਲਓ, ਵਸਾ ਲਓ, ਉਹ ਸ਼ਬਦ ਨੂੰ ਹੁਕਮਨਾਮੇ ਪੜ੍ਹਨ ਲੱਗਿਆ ਉਸ ਨੂੰ ਪੜ੍ਹੋ। ਇਹ ਰੋਜ਼ ਰੋਜ਼ ਬਦਲਣ ਦੀ ਲੋੜ ਨਹੀਂ ਹੁੰਦੀ, ਦਰਬਾਰ ਸਾਹਿਬ ਦੇ ਹੁਕਮਨਾਮਾ ਕਿਵੇਂ ਰਹਿੰਦੇ ਹਨ, ਉਹੀ ਸ਼ਬਦ ਮੰਗਲਾ ਚਰਨ ਤੇ ਉਹੀ ਸ਼ਬਦ ਰੋਜ਼ਾਨਾ ਪੜੇ ਜਾਂਦੇ ਹਨ। ਸੋ ਇਹ ਦਿਖਾਉਣਾ ਕਿ ਮੈਨੂੰ ਬਾਣੀ ਬੜੀ ਆਉਂਦੀ ਹੈ, ਨਵੀਂ ਤੋਂ ਨਵੀਂ ਕੋਈ ਸ਼ਬਦ ਕੱਢ ਕੇ ਲਿਆਉਣਾ, ਇਹ ਬਹੁਤ ਸਿਆਣਪਣੀ ਹੈ, ਇਹ ਆਪਣੀ ਹਮੇ ਨੂੰ ਪੱਠੇ ਪਾਉਣੇ। ਸੋ ਦਾਸ ਦੀ ਬੇਨਤੀ ਇਹ ਹੈ ਕਿ ਤੁਸੀਂ ਇੱਕ ਗੱਲ ਜਿਹੜੀ ਪਕੜ ਲਈ, ਵੇਖੋ ਮੁੱਖ ਗੱਲ ਕੀ ਮਾਰਿਆ ਤੇ ਕਹਿੰਦੇ ਰਸਨਾ ਨਾਮ ਜਪੋ ਤਾਂ ਮਥੀਆ ਇਹਨਾਂ ਦੇ ਤਾਂ ਅੰਮ੍ਰਿਤ ਪਾਓ। ਜਪੋ ਤਾਂ ਇੱਕੋ ਨਾਮਾ ਵਰਿੰਦਰਾ ਫੁਲ ਗਾਵਾਂ, ਜਪਿਆ ਕਿੱਦਾਂ ਜਾਊਗਾ? ਨਾ ਨਾਮ ਜਪਾਂਗੇ ਕਿਵੇਂ? ਮਹਾਰਾਜ ਕਹਿੰਦੇ ਰਸਨਾ ਨਾ ਰਸਨਾ ਨਾਮ ਜਪੋ, ਤਾਂ ਰਸਨਾ ਦੇ ਨਾਲ ਨਾਮ ਜਪੋ, ਜਪੀ ਜਾਓਗੇ ਤੁਹਾਨੂੰ ਇਹਦੇ 'ਚੋਂ ਰਸ ਮਿਲੇਗਾ, ਆਨੰਦ ਆਵੇਗਾ। ਔਰ ਜਿਵੇਂ ਜਿਵੇਂ ਜਪੀ ਜਾਓਗੇ ਤਿਵੇਂ ਤਿਵੇਂ ਤੁਹਾਡਾ ਭਲਾ ਹੋ ਜਾਵੇਗਾ। ਇੱਕ ਸਮਾਂ ਅਜਿਹਾ ਆਉਂਦਾ ਹੈ, ਫਿਰ ਮਹਾਰਾਜ ਕਹਿੰਦੇ ਹੁਣ ਤੂੰ ਆਪ ਜਪ ਰਿਹਾ ਹੈ ਨਾ, ਦੂਜਿਆਂ ਨੂੰ ਜਪਾ। ਅੰਦਰੋਂ ਆਵਾਜ਼ ਆਉਂਦੀ ਹੈ ਗੁਰੂ ਦੀ, ਇਹ ਖੇਡ ਨਹੀਂ ਹੈ ਕੋਈ, ਅੰਦਰੋਂ ਆਵਾਜ਼ ਆਉਂਦੀ ਹੈ ਕਿ ਹੁਣ ਤੂੰ ਹੋਰਨਾਂ ਦਾ ਵੀ ਭਲਾ ਕਰ। ਫਿਰ ਉਹ ਜਦੋਂ ਦੂਜਿਆਂ ਨੂੰ ਜਪਾਉਂਦਾ ਹੈ, ਫਿਰ ਜਿਹੜੇ ਨਾਲ ਮਿਲ ਕੇ ਜਪਦੇ ਹਨ ਉਹਨਾਂ ਦਾ ਵੀ ਭਲਾ ਹੋ ਜਾਂਦਾ ਹੈ। ਮੇਰੇ ਪਾਤਸ਼ਾਹ ਮੈਨੂੰ ਅਜਿਹੇ ਆਪਣੇ ਪਿਆਰਿਆਂ ਨਾਲ ਮੇਲ ਕਰਾਓ, ਹਮ ਸਾਥ ਜਨਮ ਪਗ ਰਾਲੀ। ਇੱਕ ਹੋਰ ਬੇਨਤੀ ਕਿਰਪਾ ਕਰਨੀ, ਇਹ ਨਾ ਹੋਵੇ ਕਿ ਤੇਰੇ ਪਿਆਰਿਆਂ ਦੀ ਸੰਗਤ ਤਾਂ ਮੈਨੂੰ ਮਿਲ ਜਾਏ, ਹਉਮੈ ਮੇਰੇ ਅੰਦਰ ਉਸੇ ਤਰ੍ਹਾਂ ਹੀ ਰਹੇ। ਇਹ ਬੜਾ ਤੁਸੀਂ ਆਮ ਦੇਖੋ, ਸੰਤ ਬੜੇ ਹਨ ਸੰਸਾਰ ਦੇ ਵਿੱਚ, ਬੜੇ ਡੇਰੇ ਬਣੇ ਹਨ, ਬੜੇ ਚੇਲੇ ਵਾਲ ਕੇ ਬੜੇ ਹਨ। ਸੰਤ ਦੇ ਵਿੱਚ ਤਾਂ ਨਿਮਰਤਾ ਨੇ, ਚੇਲਿਆਂ ਦੇ ਜ਼ਿਆਦਾ ਹੀ ਹੰਕਾਰ ਹੁੰਦਾ ਸਰ, ਉਹ ਜ਼ਿਆਦਾ ਹੀ ਬੁੱਲੇ ਨਹੀਂ ਸਮਾਉਂਦੇ ਆਪਣੇ ਆਪ 'ਚ। ਇਹ ਸਭ ਤੋਂ ਵੱਡੀ ਘਾਟ ਹੈ, ਸੰਤ ਦੇ ਕੋਲ ਜਾ ਕੇ ਤਾਂ ਆਪਣਾ ਆਪਾ ਗਵਾਉਣਾ ਹੈ। ਮੁੱਖ ਕਾਰ ਸੰਤਨ ਕੀ ਧੂਰੀ ਇੱਥੇ ਗੱਲ ਆਈ ਹੈ। ਮੇਰੇ ਪਾਤਸ਼ਾਹ ਬਾਬਾ ਆਨੰਦ ਸਿੰਘ ਜੀ ਇੱਥੇ ਆਉਂਦੇ ਸੀ ਨਾ, ਦੱਸਦੇ ਸਨ ਜਿਨ੍ਹਾਂ ਨੇ ਸੰਗਤ ਕੀਤੀ ਬਾਬਾ ਆਨੰਦ ਸਿੰਘ ਜੀ ਦੀ, ਸ਼ਾਮ ਨੂੰ ਰੋਜ਼ ਹੀ ਸਵੇਰੇ ਸ਼ਾਮ ਨੂੰ ਰੋਜ਼ ਇਸ ਦਰਬਾਰ 'ਤੇ ਜਾ ਕੇ ਮੱਥਾ ਟੇਕਦੇ ਸਨ, ਫਿਰ ਬਾਬਾ ਜੱਸਾ ਸਿੰਘ ਦੇ ਅਸਥਾਨ 'ਤੇ ਆ ਕੇ ਮੱਥਾ ਟੇਕਦੇ ਸਨ, ਫਿਰ
ਜਿਹੜਾ ਅਸੀਂ ਉਸ ਤੋਂ ਬਾਅਦ ਅੰਦਰ ਜਾ ਕੇ ਸਾਨੂੰ ਤੁਹਾਨੂੰ ਦਰਸ਼ਨ ਦਿੰਦੇ ਸਨ ਤੇ ਇੱਥੇ ਆ ਕੇ ਨਮਸਕਾਰ ਕਰਕੇ ਕਹਿੰਦੇ ਕੀ ਸੀ ਅੰਤਰ ਜਾਮੀ ਪੁਰਖ ਵਧਾਤੇ ਸ਼ਰਧਾ ਮਨ ਕੀ ਪੂਰੇ ਨਾਨਕ ਦਾਸ ਹੈ ਸੁਖ ਮੰਗੈ ਮੁੱਖ ਕਰ ਸੰਤਨ ਕੀ ਦੂਰੇ ਬਿਲਕੁਲ ਸੰਤ ਵੀ ਇੱਥੇ ਆ ਕੇ ਮੰਗ ਰਿਹਾ ਹੈ ਕਿ ਮੈਨੂੰ ਆਪਣੇ ਪਿਆਰਿਆਂ ਦੇ ਚਰਨਾਂ ਦੀ ਧੂੜ ਬਣਾ ਦੇ ਇਹਦੇ ਮੱਥਾ ਹੈ ਸੰਤਾਂ ਦੇ ਚਰਨਾਂ ਦੀ ਧੂੜ ਬਣਨੀ ਕੀ ਹੈ ਨਿਭਰਤਾ ਹੈ ਸੋ ਸੰਗਤ ਦਾ ਲਾਭ ਸੰਤਾਂ ਦੀ ਸੰਗਤ ਦਾ ਲਾਭ ਉਦੋਂ ਹੁੰਦਾ ਹੈ ਜਦੋਂ ਸਾਡੇ ਅੰਦਰ ਨਿਮਰਤਾ ਆਉਂਦੀ ਹੈ ਨਹੀਂ ਤਾਂ ਬਹੁਤੇ ਰੋਟੀ ਖਾਣ ਤੱਕ ਹੀ ਸੀਮਤ ਰਹਿ ਜਾਂਦੇ ਹਨ ਉੱਥੇ ਕੱਪੜੇ ਚੰਗੇ ਮਿਲ ਜਾਂਦੇ ਨੇ ਪ੍ਰਸ਼ਾਦੇ ਵਧੀਆ ਮਿਲ ਜਾਂਦੇ ਹਨ ਬਾਕੀ ਉਹ ਆਪਣਾ ਜੀਵਨ ਨਹੀਂ ਉਹਨਾਂ ਦਾ ਸੌਦਾ ਹੈ ਅਜਿਹਾ ਆਮ ਤੌਰ 'ਤੇ ਵਾਪਰਦਾ ਹੈ ਸੋ ਸਤਿਗੁਰੂ ਜੀ ਨੇ ਕਿਰਪਾ ਕੀਤੀ ਹੈ ਜੋ ਪਾਵਨ ਉਦੇਸ਼ ਆਪਾਂ ਨੂੰ ਅੱਜ ਬਖਸ਼ਿਸ਼ ਕੀਤਾ ਹੈ ਇਸ ਸ਼ਬਦ ਦੇ ਰਾਹੀਂ ਸਾਡੇ ਹਿਰਦੇ ਜੋ ਵਸੇ ਸਾਡੇ ਅੰਦਰ ਵੀ ਚਾਉ ਪੈਦਾ ਹੋਵੇ ਨਾਮ ਜਪਣ ਦਾ ਦਾਸ ਦੀ ਬੇਨਤੀ ਪਹਿਲਾਂ ਵੀ ਕਈ ਵਾਰੀ ਬੇਨਤੀ ਕੀਤੀ ਹੈ ਕਿ ਇਹ ਜਿਹੜੀਆਂ ਕਥਾ ਕਹਾਣੀਆਂ ਹਨ ਜਿਹੜੀਆਂ ਮਹਾਰਾਜ ਗੁਰੂ ਮਹਾਰਾਜ ਸੁਣਾਉਂਦੇ ਹਨ ਸਾਨੂੰ ਇਹ ਅਮਲ ਕਰਨ ਵਾਲੀਆਂ ਇਹ ਕਹਾਣੀਆਂ ਸਾਨੂੰ ਜੀਵਨ ਵਿੱਚ ਲਿਆਉਣ ਵਾਲੀਆਂ ਸ਼ੁਰੂ ਕਰਨ ਦੀ ਲੋੜ ਹੈ ਸਵੇਰੇ ਉੱਠੋ ਸਵੇਰੇ ਉੱਠ ਕੇ ਬਿਸ਼ਕ 2-3 ਮਿੰਟ ਤੋਂ ਸ਼ੁਰੂ ਕਰ ਦਿਓ ਜਿਹੜਾ ਬਿਲਕੁਲ ਨਹੀਂ ਅਜੇ ਜਪਦਾ ਉਹ ਜਪਣਾ ਸ਼ੁਰੂ ਕਰ ਦਿਓ ਪਹਿਲਾਂ 3 ਮਿੰਟ ਹੀ ਜਪੋ 3 ਤੋਂ ਵਧਾਉਂਦੇ ਵਧਾਉਂਦੇ 5 ਮਿੰਟ ਕਰ ਲਓ ਹਫ਼ਤਾ 3 ਮਿੰਟ ਹੀ ਜਪੋ ਇਕਾਗਰ ਚਿੱਤ ਹੋ ਕੇ ਜਪਣਾ ਹੈ ਇਹ ਨਹੀਂ ਕਿ ਤੁਸੀਂ ਘੰਟਾ ਬਹਿ ਅਤੇ ਮਨ ਕਿਤੇ ਦਾ ਕਿਤੇ ਤੁਰਿਆ ਕਰਦਾ ਹੈ ਆਪਣੇ ਆਪ ਨੂੰ ਮਨ ਨੂੰ ਕਾਬੂ 'ਚ ਕਰਕੇ ਹਾਜ਼ਰ ਰਹੋ ਮਹਾਰਾਜ ਦੀ ਹਜ਼ੂਰੀ ਵਿੱਚ ਫਿਰ ਸਹਿ ਸਹਿਜ ਦੇ ਨਾਲ ਸਾਨੂੰ ਵਧਾਓ ਜਦੋਂ ਤੁਹਾਡਾ ਸਮਾਂ ਸਿਮਰਨ ਦਾ ਜਾਪ ਕਰਨ ਦਾ ਅੱਧਾ ਘੰਟਾ ਹੋ ਗਿਆ ਸਮੇਂ ਤੋਂ ਗੁਰੂ ਦੀ ਕਿਰਪਾ ਹੋ ਗਈ ਹੈ ਅੱਧਾ ਘੰਟਾ ਸਿਮਰਨ ਕਰਨ ਵਾਲਾ ਜਿਹੜਾ ਹੈ ਅੰਮ੍ਰਿਤ ਵੇਲੇ ਉੱਠ ਕੇ ਉਹ ਜੋ ਚਾਹੇ ਗੁਰੂ ਦੇ ਕੋਲੋਂ ਲੈ ਸਕਦਾ ਹੈ ਜੋ ਚਾਹੇ ਵੈਸੇ ਤਾਂ 27.5 ਮਿੰਟ ਦੀ ਘੜੀ ਹੁੰਦੀ ਹੈ 27.5 ਮਿੰਟ ਦੀ ਗੱਲ ਕੀਤੀ ਹੈ ਪਰ ਚਲੋ 27.5 ਥੋੜ੍ਹਾ ਹੀ ਫਰਕ ਹੈ ਅੱਧਾ ਘੰਟਾ ਲਾ ਲਓ ਮਹਾਂਪੁਰਸ਼ ਕਹਿੰਦੇ ਘੱਟ ਤੋਂ ਘੱਟ ਅੱਧਾ ਘੰਟਾ ਹੁਣ ਜੋ ਚਾਹੁੰਦੇ ਹੋ ਉਹ ਮਿਲੇਗਾ ਕਿਵੇਂ ਗੁਰੂ ਦੀ ਗੱਲ ਮੰਨਾਂਗੇ ਤਾਂ ਗੁਰਸਿੱਖ ਵੀ ਚਲੋ ਗੁਰਜਾ ਦੇ ਇੱਥੋਂ ਵੀ ਅੱਗੇ ਵਧਾਉਣਾ ਹੈ ਅੱਧੇ ਘੰਟੇ ਤੋਂ ਵੀ ਅੱਗੇ ਵੱਧਦੇ ਜਾਣਾ ਹੈ ਥੋੜ੍ਹਾ ਥੋੜ੍ਹਾ ਅੱਗੇ ਵਧਾਉਣਾ ਹੈ ਇੱਕਦਮ ਨਹੀਂ ਇੱਕ ਦਿਨ 2 ਘੰਟੇ ਕਰ ਲਿਆ ਅਗਲੇ ਦਿਨ 5 ਮਿੰਟ ਵੀ ਨਾ ਕੀਤਾ ਇੱਦਾਂ ਨਹੀਂ ਥੋੜ੍ਹਾ ਥੋੜ੍ਹਾ ਕਰਕੇ ਵਧਾਈਦਾ ਹੈ ਜਿੱਦਾਂ ਪਲੇਅਰ ਹੁੰਦੇ ਨਾ ਖੇਡਣ ਵਾਲੇ ਸਟੈਮਿਨਾ ਬਣਾਉਂਦੇ ਹਨ ਆਪਣਾ ਉਹ ਰੋਜ਼ ਦੌੜਦੇ ਕਿਉਂ ਹਨ ਸਟੈਮਿਨਾ ਬਣਿਆ ਫਿਰ ਉਹ ਦੇਖ ਲਓ ਕਿੰਨੀ ਕਿੰਨੀ ਮੀਲ ਦੀ ਦੌੜ ਲਾ ਲੈਂਦੇ ਹਨ ਥੱਕਦੇ ਨਹੀਂ ਇਸੇ ਤਰ੍ਹਾਂ ਹੀ ਆਪਾਂ ਜਦੋਂ ਸਟੈਮਿਨਾ ਬਣ ਜਾਏਗਾ ਨਾ ਸਾਡਾ ਜਪਣ ਦਾ ਫਿਰ ਨਹੀਂ ਥੱਕਾਂਗੇ ਨਾ ਆਖਾਂਗੇ ਫਿਰ ਰਸ ਆਵੇਗਾ ਆਨੰਦ ਆਵੇਗਾ ਔਰ ਜੋ ਚਾਹੁੰਦੇ ਹਾਂ ਸੁਧੇ ਸਿਧੇ ਕਿਸੇ ਦਾ ਮਾੜਾ ਨਹੀਂ ਸੋਚਣਾ ਆਪਾਂ ਮਾੜਾ ਨਹੀਂ ਗੁਰੂ ਕਰਦਾ ਹੈ ਕਿਸੇ ਦਾ ਵੀ ਸੋ ਜੋ ਭਲਾ ਚਾਹੁੰਦੇ ਹਨ ਉਹ ਸਾਰਾ ਕੁਛ ਹੀ ਹੋਈ ਜਾਏਗਾ ਸੁਧੇ ਸਿਧੀ ਹੋਈ ਜਾਏਗਾ ਸਤਿਗੁਰੂ ਜੀ ਕਿਰਪਾ ਕਰਨ ਭੁੱਲਾਂ ਚੁੱਕਾਂ ਦੀ ਕਿਵੇਂ ਕਰਨੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ